श्री गुरु ग्रंथ साहब के पावन स्वरूप कितने है, कितने है लभे अज तक? तुसी नहीं लभे हो। तुसी देखो संगत जाके उ श्री दरबार साहब च अपना एजुटेशन करती सी पावन स्वरूपों बारे, किदा एस जी पी सी वाले ने कुटिया, किदा मीडिया से भी हमला होया। ये सारिया चीज़ा लोग कई बार सीधे नाल नहीं गल करते, लेकिन अंदर जाके जरूर गल करते हैं। मोहर लाल चन्नी ने जोड़े अपने पंजाब के तकनीकी मंत्री ने, सिक्ख्या मंत्री, उन्होंने भरा हर गया। काम करोगे लोगों का तो लोग 2022 तुम पागे, नहीं तो लोगों ने देखो लावलपुर के आदमपुर से आजाद ही जताते। ये दूसरी जी गल हैगी है कि भारतीय जनता पार्टी ना वैसे नाराजगी हैगी कि तुम बिल पास करते, लोग 26 दिसंबर के उत्ते ठंड च बैठे हुए है। साडा तो कोई बंदा सत्त समुद्रों पार कोई हो फिर दर्द होने लग पैंदा। बाहरले मुल्कां च जाके देखो पता लग जाए पंजाबी आया गुरुद्वारों के सारी जगह के लोग सेवा च जुट जाते या साडे पंजाब के लोग आए। तीजी गल कैप्टन अमरिंदर सिंह ने पानी पंजाब का बचाया, हजे भी पंजाब का किसान उस चीज़ को याद करता कि कैप्टन अमरिंदर सिंह करके पंजाब का पानी बचाया। जिहड़ा किसानी अंदोलन च लोग बैठे शहीद होए हैं, उन्होंने हर परिवार को नौकरी दी है, हर परिवार को 5-5 लाख रुपये देने का ऐलान किया। और कितने भी तुम देखो तीक्षण सूद के घर वाले परचे 307 लग गई थी गोया सुटन च। कैप्टन अमरिंदर सिंह उन्होंने अगले दिन SHO भी सस्पेंड किया, 307 भी तोड़ी, परचा भी कैंसल किया। वॉइस ऑफ पंजाब टीवी देख रहे दर्शकों का स्वागत है, मैं हाँ परमजीत सिंह रंगपुरी। पंजाब दे विच अज लोकल बॉडी दी चोणां दे नतीजे आए ने, ते नतीजे जिहड़े आए ने सत्ताधारी पार्टी कांग्रेस दे हक विच आए ने। की रहा नतीजिआं दे विच, किहड़ियां पार्टियां अपना खाता नहीं खोल सकियां ते क्यों नहीं खोल सके, इस लई गलबात करन नूं मौजूद है साडे नाल सीनियर पत्रकार ते प्रिंट एंड इलैक्ट्रॉनिक मीडिया एसोसीएशन दे प्रधान सुरिंदर पाल जी। सुरिंदर पाल जी, सब तो पहला तो स्वागत है तुहाडा वॉइस ऑफ पंजाब जी, ते दूजा अज दे नतीजिआं बारे सब तो पहला की कहो। देखो एक नतीजे जिहड़े आ ना, ये 2022 च जिहड़े अगले साल चोण होण जा रही है, ये उहदा एक आईना हैगा है भी जे हुण भी बाकी पार्टियां नूं जां कांग्रेस नूं जां होर सारियां पार्टियां नूं अपने हालात ना सुधारे, अपने आप नूं ना होर ढंग नाल ठीक कीता, ते 2022 च जनता कुछ भी कर सकदी है। जे आपां कहीए ना भई ये नतीजे एक पार्टी वल जांदे आ, एक पार्टी वल थोड़े इलाकियां च जांदे आ, लेकिन तुसीं देखो हुण जिहड़ा माझा है, माझे दे विच अजनाला और जिहड़ा मजीठा इलाका हजे भी अकाली दल दे उत्थे बणे ने, ठीक है ना। सो खास करके 2-3 पार्टियां जिहड़ियां आम आदमी पार्टी है, भारतीय जनता पार्टी है, इन्हां नूं थोड़ा जिहा सबक लैण दी लोड़ हैगी है पंजाब दे लोकां नूं, अकाली दल नूं भी। बठिंडा है, बठिंडा च बीबी हरसिमरत कौर बादल मैंबर पार्लीमेंट है, मिनिस्टर रही है, तो उहदी अपनी सारी कॉन्स्टिट्यूएंसी हार गई है। अबोर है, अबोर दे विच अरुण नारंग जिहड़े MLA ने और अपनी कॉन्स्टिट्यूएंसी उन्हां दी 50 दे विचों 49 सीटां हार गई हैं, एक जित्ती है। चन्नी ने जिहड़े अपने पंजाब दे तकनीकी मंत्री ने, सिक्ख्या मंत्री, उन्हां दा भरा हार गया। तीक्षण सूद ने, उन्हां दी वाइफ हार गई है। सो ए लैसन फॉर ऑल पार्टीज़, काम करोगे लोगों का तो लोग वोट 2022 तुहानू पाणगे, नहीं तो लोगों ने देखो लावलपुर दे विच आदमपुर च आजाद ही जताते। अच्छा गल करांगे आपां सारियां पार्टियां, सब तो पहला आपां करदे हां कांग्रेस दी जिहड़ी ज़्यादा मजोरिटी च जित के सामने आई है, की कारण है कि सत्ताधारी पार्टी से इस करके जित के आई या की होर कारण? नहीं देखो पंजाब दे विच सब तो वड्डी गल है कि अकाली दल और BJP नाल नाराजगी बहुत है। BJP नाल तां नाराजगी किसानी अंदोलन की चल ही रही है, अकाली दल नाल नाराजगी दो इशूआं की है। एक तो भाई जिहड़े किसानी अंदो बिल ने, तुसी ये बिल पास क्यों होए, तुसी लोक सभा दे विच पास होए आ और तुसी उहदियां वीडियो जारी कीतियां कि ये बिल बहुत वधिया ने, सरदार प्रकाश सिंह बादल की वीडियो आई है, हरसिमरत कौर बादल की वीडियो आई है और जिहड़े सुखबीर सिंह बादल आ उन्हां दी वीडियोज़ आई है कि ये बिल बहुत वधिया ने, तुसी उह बिलां दी तारीफ कीती है, लोकां च वीडियो घूमदियां पईआं ने। फिर दूसरी जिहड़ी गल हैगी है कि भारतीय जनता पार्टी नाल तां वैसे नाराजगी हैगी कि तुसी ये बिल पास करते, लोग 26 दिसंबर के उत्ते ठंड च बैठे हुए है, हुण तां चलो ठंड भी चली है, वो बेचारे उत्थे बैठे ने, 200 बंदा शहीद हो चुका, तुसी ये देखो उन्हां दे आफ्टर आल दर्द तां है ना, पंजाब है तां पंजाबी है ना, पंजाबियां च तां फिर दर्द एक दूजे नूं देखदे आ, साडा तां कोई बंदा सत्त समुंदरों पार कोई होवे ते फिर दर्द होण लग पैंदा। बाहरले मुल्कां च जाके देखो पता लग जाए पंजाबी आया गुरुद्वारों के सारी जगह के लोग सेवा च जुड़ जाते या साडे पंजाब के लोग आए आ। इतों पाकिस्तान भी चल जाए ना, पाकिस्तान नाल लख दुश्मनी है, लेकिन जदों तुसीं करतारपुर कोरीडोर साहब वाल एंटर करते हो, वह अखां विछा लैंदे कि साडे पंजाबी भरा आए ने। पंजाबियों का आपस खून का रिश्ता बहुत है और ये जो दर्द है किसानी का, वह BJP जड़ा वा वो दस रहा BJP कि तुम ये गलत किया, साढ़े नाल धक्का बहुत वड्डा। जे गल की जाए तुम क्या श्रोमणी अकाली दल तो भारतीय जनता पार्टी की गल, तो कांग्रेस से भी आती, कांग्रेस से भी आरोप लगते कि जदों 7 किदा मुख्यमंत्री सूबे के बुलाए गए थे, उन्हें 7वें नंबर के
ਕੈਪਟਨ ਅਮਰਿੰਦਰ ਸਿੰਘ ਸੀ ਕੀ ਉਹ ਲੋਕ ਕਿਸਾਨਾਂ ਨੂੰ ਭੁੱਲ ਗਿਆ? ਨਹੀਂ ਨਹੀਂ, ਉਹ ਦੇਖੋ ਤੁਸੀਂ ਗੱਲ ਨਹੀਂ ਸਮਝਦੇ ਪਏ, ਲੇਕਿਨ ਉਸ ਤੋਂ ਬਾਅਦ ਪੋਸਟ ਉਹਨਾਂ ਨੇ ਕਈ ਗਲਤੀਆਂ ਆਪਣੀਆਂ ਸੁਧਾਰੀਆਂ। ਪੋਸਟ ਦੇ ਵਿੱਚ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਨਹੀਂ ਕਰਦਾ, ਮੈਂ ਬ੍ਰਿਗ ਕ੍ਰਿਟੀਸਾਈਜ਼ਰ ਹਾਂ ਉਹਦਾ, ਕਿਉਂਕਿ ਕਦੀ ਉਹ ਨਿਕਲਦੇ ਨਹੀਂ ਬਾਹਰ, ਕੰਮ ਨਹੀਂ ਕਰਦੇ, ਆਮ ਲੋਕਾਂ ਦੇ ਵਿੱਚ ਇਹੀ ਰਾਏ ਹੈਗੀ ਆ। ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸਟੈਪ ਹੈ ਕਿ ਕਿਸਾਨੀ ਅੰਦੋਲਨ ਦੇ ਜਿਹੜੇ ਤਿੰਨੋਂ ਕਾਨੂੰਨਾਂ ਨੂੰ ਰੱਦ ਕੀਤਾ ਗਿਆ ਵਿਧਾਨ ਸਭਾ 'ਚ, ਪਹਿਲੀ ਗੱਲ। ਦੂਜੀ ਗੱਲ, ਕੈਪਟਨ ਅਮਰਿੰਦਰ ਸਿੰਘ ਨੂੰ ਨੇ ਪਾਣੀ ਪੰਜਾਬ ਦਾ ਬਚਾਇਆ, ਹਜੇ ਵੀ ਪੰਜਾਬ ਦਾ ਕਿਸਾਨ ਉਸ ਚੀਜ਼ ਨੂੰ ਯਾਦ ਕਰਦਾ ਕਿ ਕੈਪਟਨ ਅਮਰਿੰਦਰ ਸਿੰਘ ਕਰਕੇ ਪੰਜਾਬ ਦਾ ਪਾਣੀ ਬਚਿਆ। ਜਿਹੜਾ ਵਾਟਰ ਟਰਮੀਨੇਸ਼ਨ ਬਿੱਲ ਇਹਨਾਂ ਨੇ ਆਪਣੀ ਵਿਧਾਨ ਸਭਾ 'ਚ ਰੱਦ ਕੀਤਾ, ਹਜੇ ਕਿ ਸੈਂਟਰ 'ਚ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਆਪਣੀ ਸਰਕਾਰ ਨਾਲ ਟੱਕਰ ਲੈ ਕੇ ਕੀਤਾ। ਤੀਸਰੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ 'ਚ ਲੋਕ ਬੈਠੇ ਸ਼ਹੀਦ ਹੋਏ ਆ, ਉਹਨਾਂ ਨੇ ਹਰ ਪਰਿਵਾਰ ਨੂੰ ਨੌਕਰੀ ਦਿੱਤੀ ਹੈ, ਹਰ ਪਰਿਵਾਰ ਨੂੰ 5-5 ਲੱਖ ਰੁਪਏ ਦੇਣ ਦਾ ਐਲਾਨ ਕੀਤਾ। ਔਰ ਕਿਤੇ ਵੀ ਤੁਸੀਂ ਦੇਖੋ, ਤਿਕਸ਼ਣ ਸੂਦ ਦੇ ਘਰ ਵਾਲੇ ਪਰਚੇ 'ਚ 307 ਲੱਗ ਗਈ ਸੀ ਗੋਹਾ ਸੁੱਟਣ 'ਚ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਅਗਲੇ ਦਿਨ SHO ਵੀ ਸਸਪੈਂਡ ਕੀਤਾ, 307 ਵੀ ਤੋੜੀ, ਪਰਚਾ ਵੀ ਕੈਂਸਲ ਕੀਤਾ। ਸੋ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਹੈਗਾ ਕਿ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਕਿਸਾਨ ਪੱਖੀ ਹੈ, ਕਿਸਾਨ ਦੀ ਹਮਾਇਤ ਕਰ ਰਹੀ ਹੈ। ਐਵੇਂ ਥੋੜ੍ਹਾ ਗੁਰਦਾਸਪੁਰ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ 29 ਦੀਆਂ 29 ਕਾਂਗਰਸ ਜਿੱਤ ਗਈ ਹੈ। ਜਿੱਥੇ ਜਿੱਥੇ ਐਗਰੀਕਲਚਰ ਬੈਲਟ ਹੈ, ਜਿੱਥੇ ਜਿੱਥੇ ਸਟਰੋਂਗ ਐਗਰੀਕਲਚਰ ਬੈਲਟ ਹੈ, ਉੱਥੇ ਉੱਥੇ ਕਾਂਗਰਸ ਨੂੰ ਸਪੋਰਟ ਉਹਦੀ ਮਿਲੀ ਆ। ਅੱਛਾ, ਜੇ ਹੁਣ ਆਪਾਂ ਗੱਲ ਕਰੀਏ ਕਾਂਗਰਸ ਤੋਂ ਬਾਅਦ ਅਕਾਲੀ ਦਲ ਦੀ, ਅਕਾਲੀ ਦਲ ਨੂੰ ਕੀ ਇਕੱਲਾ ਕਿਸਾਨਾਂ ਵਾਲਾ ਨੁਕਸਾਨ ਹੈ ਜਾਂ ਬਰਗਾੜੀ ਜਾਂ ਬੇਦਬੀ ਕਾਂਡ ਵੀ ਨੁਕਸਾਨ ਦੇ ਕੇ ਗਏ? ਦੇਖੋ, ਸਾਰਿਆਂ ਦੇ ਹੁਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਵਰੂਪ ਕਿੱਥੇ ਹੈ, ਕਿੱਥੇ ਹੈਗੇ ਆ? ਲੱਭੇ ਅੱਜ ਤੱਕ ਤੁਸੀਂ ਨਹੀਂ ਲੱਭੇ ਉਹ। ਤੁਸੀਂ ਦੇਖੋ, ਸੰਗਤਾਂ ਜਾ ਕੇ ਉੱਥੇ ਸ਼੍ਰੀ ਦਰਬਾਰ ਸਾਹਿਬ 'ਚ ਆਪਣਾ ਐਜੀਟੇਸ਼ਨ ਕਰਦੀਆਂ ਸੀ ਪਾਵਨ ਸਰੂਪਾਂ ਬਾਰੇ, ਕਿੱਦਾਂ SGPC ਵਾਲਿਆਂ ਨੇ ਕੁੱਟਿਆ, ਕਿੱਦਾਂ ਮੀਡੀਆ 'ਤੇ ਵੀ ਹਮਲਾ ਹੋਇਆ। ਇਹ ਸਾਰੀਆਂ ਚੀਜ਼ਾਂ ਲੋਕ ਕਈ ਵਾਰੀ ਸਿੱਧੇ ਨਾਲ ਨਹੀਂ ਗੱਲ ਕਰਦੇ, ਲੇਕਿਨ ਅੰਦਰ ਜਾ ਕੇ ਜ਼ਰੂਰ ਗੱਲ ਕਰਦੇ ਨੇ, ਮੋਹਰ ਲਾਉਣ ਲੱਗਿਆ। ਅਕਾਲੀ ਦਲ ਦੇ ਪ੍ਰਤੀ ਨਾਰਾਜ਼ਗੀ ਸਾਰੀ ਹੈਗੀ ਆ, ਅਕਾਲੀ ਦਲ ਦੇ ਪ੍ਰਤੀ ਨਾਰਾਜ਼ਗੀ ਇਸ ਚੀਜ਼ ਦੀ ਵੀ ਹੈਗੀ ਆ ਕਿ ਉਹਨਾਂ ਨੇ ਸੈਂਟਰ ਗੌਰਮੈਂਟ 'ਚ ਰਹਿੰਦੇ ਹੋਏ ਇਸ ਕਾਨੂੰਨਾਂ ਨੂੰ ਪਾਸ ਕਿੱਦਾਂ ਕੈਬਨਿਟ ਵਿੱਚੋਂ ਹੋਣ ਦਿੱਤਾ। ਕੈਬਨਿਟ ਦੇ ਵਿੱਚ ਤਾਂ ਮੰਤਰੀ ਮੈਡਮ ਬੈਠੇ ਸੀ, ਬੀਬੀ ਹਰਸਿਮਰਤ ਕੌਰ ਬਾਦਲ, ਅਤੇ ਉਸੇ ਦਿਨ ਕੈਬਨਿਟ ਦੇ ਵਿੱਚ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ, ਇਹ ਬਿੱਲ ਨਹੀਂ ਆਉਣਗੇ, ਬਿੱਲ ਡਰਾਫਟ ਹੋਣ ਲੱਗਿਆ। ਪਹਿਲਾਂ ਹੀ ਕਹਿੰਦੇ, ਅੱਛਾ ਕੈਬਨਿਟ ਮਿਨਿਸਟਰ ਨੂੰ ਨਹੀਂ ਪਤਾ ਬਿੱਲ ਡਰਾਫਟ ਹੋ ਰਿਹਾ ਅਤੇ ਕੈਬਨਿਟ 'ਚ ਆ ਰਹੇ ਆ, ਕਿੱਡੀ ਵੱਡੀ ਫੇਲੀਅਰ ਹੈ। ਇਸਦਾ ਮਤਲਬ ਇੱਕ ਮੰਤਰੀ ਨੂੰ ਤਾਂ ਪਤਾ ਹੁੰਦਾ ਨਾ ਕਿ ਇਹ ਬਿੱਲ ਬਣ ਰਹੇ ਆ, ਆਫੀਸਰ ਬਣਾ ਰਹੇ ਆ, ਇਹਨੂੰ ਕੈਬਨਿਟ 'ਚ ਲਿਆਉਣਾ, ਇਹ ਤਾਂ ਘੱਟੋ ਘੱਟ 1-1.5 ਸਾਲ ਦਾ ਪ੍ਰੋਸੈਸ ਹੋਣਾ, ਇਹ ਕਿਹੜਾ ਇੱਕ ਦਿਨ 'ਚ ਤਿਆਰ ਹੋ ਗਿਆ? ਸੋ ਕੈਬਨਿਟ ਜਦੋਂ ਇਹ ਸੀਗੀ ਗੱਲ ਹਰਸਿਮਰਤ ਕੌਰ ਬਾਦਲ ਨੂੰ, ਉਦੋਂ ਕਹਿਣਾ ਚਾਹੀਦਾ ਸੀ ਇਹ ਬਿੱਲਾਂ ਦੀ ਡਰਾਫਟ ਬਾਰੇ ਵੀ ਨਾ ਸੋਚੋ, ਫਿਰ ਪੰਜਾਬ 'ਚ ਬਹੁਤ ਵੱਡੀ ਇੱਜ਼ਤ ਹੋਣੀ ਸੀ। ਦੂਸਰੀ ਜਿਹੜੀ ਗੱਲ ਹੈ, ਬਰਗਾੜੀ ਦਾ ਕਾਂਡ ਹੈਗਾ, ਕਲੀਅਰ ਹੈਗਾ, ਉਹਨਾਂ ਦੇ ਸਾਰਾ ਕੁਝ ਸਾਫ਼ ਹੋ ਰਿਹਾ ਕਿ ਕਿੱਦਾਂ ਕਿੱਦਾਂ ਉਹਨਾਂ ਨੇ ਸਿੱਖ ਸੰਗਤਾਂ ਦੇ ਗੋਲੀਆਂ ਚੱਲੀਆਂ, ਕਿੱਦਾਂ ਕਿੱਦਾਂ ਨਿਰਦੋਸ਼ ਮਾਰੇ। ਈਵਨ ਇਹ ਨਹੀਂ, ਹੁਣ ਨਕੋਦਰ ਹੈ, ਨਕੋਦਰ ਦਾ ਅੱਜ ਤੱਕ ਦਾ ਤੁਹਾਨੂੰ ਪਤਾ ਜੀ, ਅੱਜ ਤੱਕ ਦੀ ਕਿੰਨੇ ਸਾਲ ਹੋ ਗਏ? 86 ਦਾ 14 ਅਤੇ ਮੇਰਾ ਖਿਆਲ 25-30 ਸਾਲ ਹੋ ਗਏ, 35 ਸਾਲ 35 ਸਾਲਾਂ 'ਚ ਅਜੇ ਤੱਕ ਉਹਦੀ ਜਿਹੜੀ ਆ ਉਹਦੇ 'ਚ ਇਨਸਾਫ ਨਹੀਂ ਮਿਲਿਆ। ਅਤੇ ਆਪਾਂ ਉਹੀ ਜਿਹੜੇ ਬੰਦੇ ਉਦੋਂ ਦੋਸ਼ੀ ਸੀਗੇ ਜਿਨ੍ਹਾਂ 'ਤੇ ਆਰੋਪ ਲੱਗਦੇ ਨੇ, ਉਹਨਾਂ ਨੂੰ ਅਕਾਲੀ ਦਲ ਨੇ ਟਿਕਟਾਂ ਦੇ ਕੇ MLA ਦੇ ਇਲੈਕਸ਼ਨ ਲੜਾਏ ਆ। ਸੋ ਦੁੱਖ ਤਾਂ ਹੈਗਾ ਹੈ ਨਾ, ਅਕਾਲੀ ਦਲ ਜਿੰਨਾ ਮਰਜ਼ੀ ਸਮਝੇ, ਅਕਾਲੀ ਦਲ ਦੇ ਪ੍ਰਤੀ ਲੋਕਾਂ ਦੇ ਵਿੱਚ ਦੇਖੋ। ਦੂਸਰੀ ਜਿਹੜੀ ਗੱਲ ਹੈ ਨਾ ਕਿ ਸੰਗਤਾਂ ਜਿਹੜੀਆਂ ਨਾ ਪੰਜਾਬ ਦੇ ਵਿੱਚ ਪੰਥ ਜਿਹੜੀ ਵੋਟ ਹੈ ਉਹ ਬੜੀ ਕੰਸਿਡਰ ਕਰਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਤੋਂ ਪੰਥ ਨਾਰਾਜ਼ ਆ। ਅੱਛਾ, ਹੁਣ ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਦਾ ਲਗਭਗ ਕੀ ਕਲੀਅਰਲੀ ਸੁਪੜਾ ਸਾਫ਼ ਹੋ ਗਿਆ, ਕੀ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੇਂਦਰ ਦੇ ਹੈਗੇ ਨੇ ਮੰਤਰੀ ਜਾਂ ਕੇਂਦਰ ਦੀ ਜਿਹੜੀ ਇਹਨਾਂ ਦੀ ਹਾਈ ਕਮਾਂਡ ਹੈਗੀ ਹੈ ਉਹ ਇਸ ਨੂੰ ਲੈ ਅਲਾਰਮਿੰਗ ਦੇ ਤੌਰ 'ਤੇ ਲਏਗੀ ਜਾਂ ਪ੍ਰਵਾਹ ਨਹੀਂ ਕਰੇਗੀ? ਨਹੀਂ ਨਹੀਂ, ਉਹਨਾਂ ਨੂੰ ਦੇਖੋ ਪੰਜਾਬ ਨਾਲ ਕੀ ਲੈਣਾ ਦੇਣਾ, ਇੰਨੇ ਦਿਨ ਹੋ ਗਏ, ਅੱਜ 2 ਮਹੀਨੇ ਤੋਂ ਉੱਤੇ ਹੋ ਗਏ ਆ, ਅਰਾਊਂਡ 2 ਮਹੀਨੇ ਹੋਣ ਜਾ ਰਹੇ ਆ, 2 ਮਹੀਨੇ ਜ਼ਿਆਦਾ ਹੀ ਹੋ ਗਏ, ਬਲਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਇਹਦੇ ਨਾਲ। ਕਾਰਨ ਪਤਾ ਕੀ ਆ, ਪੰਜਾਬ ਇੱਕ ਬੜਾ ਛੋਟਾ ਜਿਹਾ ਸੂਬਾ, 13 ਸੀਟਾਂ ਵਾਲਾ। ਹਾਂ, ਅਸੀਂ UP ਵਾਂਗੂ 113 ਸੀਟਾਂ ਵਾਲੇ ਹੁੰਦੇ ਤਾਂ ਸਾਡੀ ਸੁਣਵਾਈ ਬਹੁਤ ਵੱਡੀ ਹੋਣੀ ਸੀ। ਸਾਡੀ ਸਮੱਸਿਆ ਇਹ ਹੈ ਕਿ ਪੰਜਾਬ ਐਡਾ ਕੁ ਰਹਿ ਗਿਆ, 2-2.5-3% ਰਹਿ ਗਿਆ। ਜੇ ਅਸੀਂ ਕਿਤੇ 10% ਹੁੰਦੇ ਜਾਂ 8% ਹੁੰਦੇ ਇਸ ਦੇਸ਼ ਦਾ, ਤਾਂ ਫਿਰ ਤਾਂ ਸਰਕਾਰ ਨੂੰ ਜੋ ਅਸੀਂ ਕਹਿਣਾ ਸੀ ਉਹ ਹੋਣਾ। ਹੁਣ UP 'ਚ ਹਰ ਚੀਜ਼ ਹੁੰਦੀ ਨਹੀਂ ਹੈ, ਹਰ ਚੀਜ਼ ਹੁੰਦੀ ਆ ਉੱਥੇ ਦੀ, ਬਿਹਾਰ 'ਚ ਹੁੰਦੀ ਨਹੀਂ ਹੈ, ਹਰ ਚੀਜ਼ ਹੁੰਦੀ ਆ ਉੱਥੇ। ਇਸ ਕਰਕੇ ਕਿਉਂਕਿ ਉਹਨਾਂ ਦਾ ਬਾਹੂਬਲ ਵੋਟ ਬੈਂਕ ਉੱਥੇ ਹੈਗਾ। ਪੰਜਾਬ ਦੇ ਵਿੱਚ ਉਹਨਾਂ ਨੂੰ ਪਤਾ ਕਿ 2014 'ਚ ਨਰਿੰਦਰ ਮੋਦੀ ਦੀ ਹਵਾ ਪੂਰੇ ਹਿੰਦੁਸਤਾਨ 'ਚ ਸੀ, ਨੌਰਥ ਇੰਡੀਆ 'ਚ ਖਾਸ ਕਰਕੇ। UP ਕਿੰਨੀ ਵੋਟ ਲੈ ਗਏ, ਹਰ ਦੇਖੋ ਤੁਸੀਂ, ਗੁਜਰਾਤ ਕਲੀਨ ਸਵੀਪ, ਮੱਧ ਪ੍ਰਦੇਸ਼ ਕਲੀਨ ਸਵੀਪ, ਰਾਜਸਥਾਨ ਕਲੀਨ ਸਵੀਪ, ਹਿਮਾਚਲ ਕਲੀਨ, ਹਰਿਆਣਾ ਕਲੀਨ, ਲੇਕਿਨ ਪੰਜਾਬ 'ਚ ਆ ਕੇ 2014 ਦੇ ਵਿੱਚ ਇਹਨਾਂ ਨੂੰ ਸੀਟਾਂ ਜਿਹੜੀਆਂ ਨਹੀਂ ਮਿਲੀਆਂ। 4 ਤਾਂ ਆਮ ਆਦਮੀ ਪਾਰਟੀ ਜਿੱਤ ਗਈ ਸੀਗੀ, ਠੀਕ ਹੈ ਨਾ, ਅਤੇ 3-4 ਕਾਂਗਰਸ ਜਿੱਤ ਗਈ ਸੀਗੀ, ਉਹਦਾ ਜਦੋਂ ਪੂਰੇ ਦੇਸ਼ 'ਚ ਹਵਾ ਸੀ। ਔਰ 2019 'ਚ ਵੀ ਇਹੀ ਹੋਇਆ,
ਭਈ ਆਮ ਆਦਮੀ ਪੰਜਾਬ ਦੇ ਵਿੱਚ ਕਾਂਗਰਸ ਨੂੰ ਸੀਟਾਂ ਮਿਲੀਆਂ, ਨਰਿੰਦਰ ਮੋਦੀ ਦੀ ਹਵਾ ਪੂਰੇ ਨਾਰਥ ਇੰਡੀਆ 'ਚ ਸੀ ਪਰ ਪੰਜਾਬ 'ਚ ਨਹੀਂ ਚੱਲੀ। ਸੋ ਪੰਜਾਬ ਤਾਂ ਉਹਨਾਂ ਦੇ ਵੈਸੇ ਹੀ ਉਸ ਗੁੱਡ ਬੁੱਕ 'ਚੋਂ ਬਾਹਰ ਹੈਗਾ ਅਤੇ ਉਹਨਾਂ ਨੂੰ ਪੰਜਾਬ ਨਾਲ ਇੰਨੀ ਹਮਦਰਦੀ ਹੈ ਵੀ ਨਹੀਂ। ਅੱਛਾ, ਹੁਣ ਆਪਾਂ ਆਖਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ, ਕਿਉਂਕਿ ਮੰਨ ਲਿੱਤਾ ਕਾਂਗਰਸ ਵੱਲੋਂ ਵੀ ਕੁਛ ਹੋਇਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਹੋਇਆ, ਭਾਰਤੀ ਜਨਤਾ ਪਾਰਟੀ ਵੱਲੋਂ ਵੀ। ਆਮ ਆਦਮੀ ਪਾਰਟੀ 'ਤੇ ਬਹੁਤ ਉਮੀਦਾਂ ਸੀ ਕਿ ਆਮ ਆਦਮੀ ਪਾਰਟੀ ਇਸ ਵਾਰ ਜਿੱਤ ਪਾਏਗੀ, ਪਰ ਉੱਥੇ ਵੀ ਕੁਛ ਨਹੀਂ ਕਰ ਪਾਈ। ਕੀ ਕਾਰਨ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਅਰਵਿੰਦ ਕੇਜਰੀਵਾਲ, ਕੀ ਸੋਚਣਾ ਪਏਗਾ ਪੰਜਾਬ ਲਈ? ਦੇਖੋ, ਪਹਿਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਕੋਲ ਨਾ ਲੀਡਰਸ਼ਿਪ ਕ੍ਰਾਈਸਿਸ ਆ, ਜਿਹੜੇ ਚੰਗੇ ਲੀਡਰ ਸੀ ਇਹਨਾਂ ਦੇ ਉਹ ਸਾਰੇ ਪਾਰਟੀ ਤੋਂ ਬਾਹਰ ਹੋ ਚੁੱਕੇ ਆ। ਖਹਿਰਾ ਸੀਗੇ ਜਿਹੜੇ ਬੋਲਦੇ ਸੀ, ਪਾਰਟੀ ਨੂੰ ਅੱਗੇ ਵਧਾਉਂਦੇ ਸੀ, ਅਗਰੈਸਿਵ ਪੰਜਾਬ 'ਚ ਨਾ ਅਗਰੈਸਿਵ ਚਾਹੀਦਾ, ਉਹ ਬਾਹਰ ਹੈਗੇ ਨੇ। ਸੁੱਚਾ ਸਿੰਘ ਛੋਟੇਪੁਰ ਸੀਗੇ ਜਿਨ੍ਹਾਂ ਨੇ ਪਾਰਟੀ ਨੂੰ ਬੇਸ ਖੜਾ ਕੀਤਾ, ਉਹ ਬਾਹਰ ਹੈਗੇ ਨਾ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਾ ਲੀਡਰਸ਼ਿਪ ਕ੍ਰਾਈਸਿਸ ਹੈ, ਖਾਸ ਕਰਕੇ ਜਿਹੜਾ ਅਰਬਨ ਸੈਕਟਰ ਹੈ, ਜਿਹੜਾ ਅਸੀਂ ਸ਼ਹਿਰੀ ਖੇਤਰ ਮੰਨਦੇ ਹਾਂ, ਇੱਥੇ ਆਮ ਆਦਮੀ ਪਾਰਟੀ ਕੋਲ ਚੰਗੇ ਚਿਹਰੇ ਨਹੀਂ ਹੈਗੇ। ਚਿਹਰੇ ਚਾਹੀਦੇ ਧਾਕੜ, ਪੂਰੇ ਧੱਕ ਕੇ ਰੱਖਣ, ਸਰਕਾਰ ਨੂੰ ਖੜਕੇ ਰੱਖਣ, ਹਰ ਮੁੱਦੇ ਦੇ ਉੱਤੇ ਬੋਲਣ। ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਰੂਰਲ ਸੈਕਟਰ 'ਚ ਤਾਂ ਚਲੋ ਵੋਟਾਂ ਮਿਲ ਜਾਂਦੀਆਂ, ਲੇਕਿਨ ਜਦੋਂ ਸ਼ਹਿਰਾਂ ਦੇ ਵਿੱਚ ਆਉਂਦੇ ਆਮ ਆਦਮੀ ਪਾਰਟੀ ਦਾ ਗ੍ਰਾਫ ਨਹੀਂ ਹੈਗਾ, ਬਹੁਤ ਘਟਿਆ ਹੋਇਆ ਗ੍ਰਾਫ। ਕੀ ਕਰਨਾ ਚਾਹੀਦਾ ਪਏਗਾ ਆਮ ਆਦਮੀ ਪਾਰਟੀ? ਨਹੀਂ, ਲੀਡਰਸ਼ਿਪ ਆਪਣੀ ਜਿਹੜੀ ਹੈ ਕ੍ਰਾਈਸਿਸ ਨੂੰ ਖਤਮ ਕਰਨ, ਚੰਗੇ ਲੀਡਰ ਜੁਆਇਨ ਕਰਨ ਪਾਰਟੀ 'ਚ, ਜਿਹੜੇ ਪੂਰਾ ਸਰਕਾਰ ਨਾਲ ਅੜੀ ਲੈਣ ਵਾਲੇ ਹੋਣ, ਜਿਨ੍ਹਾਂ ਨੇ ਇਮਾਨਦਾਰੀ ਹੋਵੇ, ਜਿਨ੍ਹਾਂ ਨੂੰ ਪਤਾ ਹੋਵੇ ਅਸੀਂ ਕਿਸੇ ਨਾਲ ਅੱਖਾਂ ਚੱਖਾਂ ਪਾ ਕੇ ਗੱਲ ਕਰਨੀ ਆ, ਚੰਗੇ ਲੀਡਰ ਲਿਆਉਣ, ਧਾਕੜ ਲੀਡਰ ਲਿਆਉਣ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਖੜੀ ਹੋ ਸਕਦੀ ਹੈ, ਨੋ ਡਾਊਟ। ਲੇਕਿਨ ਇਹਨਾਂ ਨੂੰ ਅਰਬਨ ਸੈਕਟਰ ਦੇ ਵਿੱਚ ਚੰਗੇ ਲੀਡਰ ਲਿਆਉਣੇ ਪੈਣੇ। ਧੰਨਵਾਦ ਜੀ। ਤੁਸੀਂ ਦੇਖਿਆ ਕਿ ਪ੍ਰਿੰਟ ਐਂਡ ਇਲੈਕਟ੍ਰੋਨਿਕ ਮੀਡੀਆ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਪਾਲ ਜੀ ਦਾ ਕਹਿਣਾ ਹੈ ਕਿ ਭਾਵੇਂ ਇਹ ਨਤੀਜੇ ਕਾਂਗਰਸ ਦੇ ਪੱਖ ਦੇ ਵਿੱਚ ਆਏ ਆ, ਪਰ ਫਿਰ ਵੀ ਸਾਰੀਆਂ ਹੀ ਪਾਰਟੀਆਂ ਲਈ ਇਹ ਅਲਾਰਮਿੰਗ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਆਪਣੀ ਲੀਡਰਸ਼ਿਪ ਵਿੱਚ ਵਾਧਾ ਕਰਨਾ ਪੈਣਾ, ਲੀਡਰ ਉਹ ਲਿਆਉਣੇ ਪੈਣੇ ਜਿਹੜੇ ਪੰਜਾਬ ਨੂੰ ਰੀਪ੍ਰਜੈਂਟ ਕਰ ਸਕਣ। ਕੈਮਰਾਮੈਨ ਰਾਜੂ ਗੁਪਤਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਲੰਧਰ। ਜੇ ਤੁਹਾਡੇ ਵਿੱਚ ਵੀ ਹੈ ਲਿਖਣ ਦੀ ਇੱਛਾ ਸ਼ਕਤੀ, ਜੇ ਤੁਹਾਡੇ ਆਲੇ ਦੁਆਲੇ ਵੀ ਹੋ ਰਿਹਾ ਹੈ ਕੁਝ ਗਲਤ, ਜੇ ਤੁਸੀਂ ਵੀ ਚਾਹੁੰਦੇ ਹੋ ਸਮਾਜ 'ਚ ਸੁਧਾਰ ਲੈ ਕੇ ਆਉਣਾ, ਤਾਂ ਸੋਚਦੇ ਕੀ ਹੋ, ਅੱਜ ਹੀ ਜੁੜੋ ਵੌਇਸ ਆਫ ਪੰਜਾਬ ਦੇ ਨਾਲ। ਵੌਇਸ ਆਫ ਪੰਜਾਬ ਨੂੰ ਪੰਜਾਬ ਦੇ ਵੱਖ ਵੱਖ ਸ਼ਹਿਰਾਂ 'ਚ ਪੱਤਰਕਾਰਾਂ ਦੀ ਲੋੜ ਹੈ, ਸਾਡੇ ਨਾਲ ਇਹਨਾਂ ਮੋਬਾਈਲ ਨੰਬਰਾਂ 'ਤੇ ਸੰਪਰਕ ਕਰੋ, 9814400041, 9788000870। ਤੁਸੀਂ ਸਾਨੂੰ ਮੇਲ ਵੀ ਕਰ ਸਕਦੇ ਹੋ, ਸਾਡਾ ਈਮੇਲ ਆਈਡੀ ਹੈ voiceofpunjabtv@gmail.com।